वास्ते बैठे थे। हाँ जी अजी किस वास्ते भरावां दे शौक ही पूरे करने। क्या बात है जी कोई जानवर मेरा गलत निकले हाँ अजी सदा भोगण नूं तैयार होवां। क्या बात है जानवर दस्सिया होवे बाद निकले घाट हाँ जी जो सदा होवेगी असीं भोगांगे। क्या बात है जी गलत मेरा साबित कोई भी करे हाँ जी उसकी भी सजा सही है। टाइम घाट निकले कोई मसला बनदा दी जिम्मेदारी चेक करो थाना जे कोई आंदा ना छोटी कट्टी लानी है हाँ जी असीं ओ साहब दी मियानियां ने छोटियां वजन कितना हो जाता एड़िए 9 गुमान हैगा 9 मन दी माशाल्लाह 9 मन दी गब्बन जोटी लेकिन आ देवे की देंदे नोवे लाणगल ते फिर असीं 300 नाल दे देंगे 95 नाल भी दे देंगे। वाह हां ओ बोलन जी जिवें दी गुड़ पाओ उन्ना ही मिठा होना फिर 95 वाला पक्की गल है। हां 95 नाल देआंगे लेकिन होवेगी साडी मर्जी दी। अच्छा पक्की। बिस्मिल्लाहिर्रहमानिर्रहीम अस्सलामु अलैकुम व रहमतुल्लाहि व बरकातुहू। कैसे हैं व्यूअर्स, उम्मीद करता हूँ आप बिल्कुल ठीक ठाक होंगे। अल्लाह ताला से मेरी दिली दुआ है आप जहाँ भी रहें खुशहाल रहें। जो कारोबार कर रहे हैं अल्लाह ताला उनके कारोबार में रिज्क में बरकतें अता फरमाए और साथ साथ जो घरों में अस्पतालों में बीमार हैं अल्लाह ताला उन्हें सेहत वाली लंबी जिंदगी अता फरमाए। इसी दुआ के साथ आज की वीडियो का आगाज करते हैं। तो आज मैं पहुंचा हूं जिला ननकाना के पास जसलानी मोड़, जहां पर राय आका जवेद की वीडियो में बनाता हूं। आज फिर माशाल्लाह नहायत ही खूबसूरत गब्बन जोटियां राय आका जवेद साहब लेकर आए हैं। आज तारीख है 6 जनवरी 2022 बरोज जुमेरात का दिन है। तो आज भाई राय आका जवेद से जानेंगे माशाल्लाह ये सभी गब्बन जोटियां किधर लेकर जा रहे हैं और जो निशानियां लग चुकी हैं मुझे मेरा अंदाजा है ये सिलेक्ट हो चुकी हैं। तो आइए इस भाई से मालूमात हासिल करते हैं और इनसे जानते हैं क्या रेट दे रहे हैं क्या रेट नहीं। और साथ साथ 12 गब्बन जोटियों की डिलीवरी 300 किलोमीटर 350 किलोमीटर तक भी हो जाए कोई फर्क नहीं पड़ता। उससे पहले गुजारिश करना चाहूंगा जो दोस्त हजरात हमारे चैनल पर नए हैं उनसे रिक्वेस्ट करता हूँ कि प्लीज हमारे चैनल को कर लें सब्सक्राइब और बेल आइकन को भी दबा दें ताकि जब भी हम नई वीडियो बनाएं वो आप तक नोटिफिकेशन के जरिए पहुंच सके। तो आइए राय साहब के पास चलते हैं और उन्हीं की जुबानी सब कुछ जानते हैं। अस्सलाम वालेकुम जी वालेकुम सलाम जी की हाल है? अल्लाह पाक दा साल तुसीं सुनाओ जी। अल्हम्दुलिल्लाह। सब तो पहला अपना नाम ड्रेस चंगे तरीके नाल मेरे भरावां नूं सब नाल पहले तो तुसीं भरावां नूं तरीक वार दसी है क्योंकि भाई यारी तरीक वार पुछदे ने कि तुसीं नाल वीडियो ते दस दे ने। 6 जनवरी 2021 बरोज जुमेरात दसी 2022। नाम मेरा राय आकब जवेद है, जिला साडा ननकाना साहब है, 16 किलोमीटर ननकाना साहब तो जसलानी मोड़ है। अच्छा केड़े पासों आवन आसानी नाल दसो। अगर मेरा भाई मल्तान लवाउंदा नवी मोटरवे ते लोगे ननकाना इंटरचेंज आंदा उत्ते उतर जावे। ननकाना इंटरचेंज उतर के सामने बोर्ड लगा बाईपास दा, बाईपास तो पहुंच सकदे ने कि जसलानी मोड़ जाना। अच्छा अगर कोई शेखपुरे फैसलाबाद छड़ दे आवे शेखपुरे आंदा फैसलाबाद वाली साइड तो आंदा फरोज वटवा आवे फरोज वटवा जिन्हें मर्जी पूछे जसलानी मोड़ जाना। अच्छा राय साहब माशाल्लाह बड़ी अच्छी गल है माशाल्लाह तुसीं अपना तारुफ करा अच्छे तरीके नाल। नंबर भी दस दो ना। 0300 पूरा 3428 799। अच्छा माशाल्लाह मेरे भरा दे कोल माशाल्लाह माल वावा खड़ा है जी जी। गब्बना जोटियां माशाल्लाह खूबसूरत गब्बना जोटियां लेके आए जे हमेशा की तरह तुहाडा ये रिकॉर्ड है गारंटियां भी ने। अज फिर मैं भरा दे कोल सब तो पहला रेट बार साडा बहस हुंदी है रेट दी। रेट दसो गब्बन जोटी दा की भाई जी? गब्बन जोटी दा रेट असि देंदे पे 380 रुपए किलो। 380 रुपए किलो। किन्ने वजन तक? वजन जिन्ना मर्जी होवे छोटी गब्बन होवेगी उनकी गारंटी होवेगी 3 महीने दी। अपना डॉक्टर नाल लियावन चेक करावन वजन दी गारंटी जेड़ी है ना ओ कंडे पता लगदा कंडे ते जाके। अगर कोई भाई फोन करके चौखा जेड़े चस्के वाले बेली ने ना माल लेंदे जिंदे नहीं है चस्के लेंदे ना फोन सुने कीती रखदे ने किसी का ना सुनो मोड़ो कमेंट्स कर देना जी मेरा तो फोन नहीं चुकदे। तेरा फोन की चुके तू पहले पूरी वीडियो वेख ला, वीडियो वेख के तेन हर गल दा पता लग जाए। वजन दा मजीद पता कंडे दी लगदा। एक आइडिया असि देने 10 11 मन 12 मन भी छोटी हो जाती। हां जी हां जी। अगर कोई वधदी है घटदी है ते इहदे विच मतलब नहीं हैगा कि भाई यार मैनू 10 मन दसी ते 10 मन ही है। नहीं गलत है फिर ये गलत गल है। जेड़े वजन होवेगा असि ओ वजन दे हिसाब नाल पैसे लवांगे। कई भरा तराज करदे ने असि बयाना मकसद असि हुण देने ना छोटियां कोई एक ही लैंदा असि उन्हां कोल लाख रुपया ले लेना। मैं तो गल्लां सीधियां साफ करना बाद यही ख्याल ना खपन नालों। हां जी बिल्कुल जी। चलो जो कंडे ते पैसे बनन के बकाया पैसे असि कंडे ते लवांगे। जदों वजन हो जाएगा कोई बंदा आखेगा मैं वापस नहीं करने, मैं मकसद वापस करनी है असि वापस जानवर नहीं रखांगे।
ਜੀ ਜੀ ਅਗਰ ਵੇਖੋ ਨਾ ਹੁਣ 20 22 ਝੋਟੀਆਂ ਗੱਭਣਾ ਖਲੋਤੀਆਂ ਹੋਈਆਂ ਜੀ ਜੀ ਇਹਨਾਂ ਦੇ ਵਿੱਚੋਂ ਤੁਸੀਂ ਆਪਣੀ ਮਰਜ਼ੀ ਦੀ ਹੈ ਕਿ ਇੱਕ ਲੈਣੀ ਹੈ ਹਾਂਜੀ। ਤੁਸੀਂ ਕੱਢਣੀ ਹੈ ਹਾਂਜੀ। ਜੇ ਵਜ਼ਨ ਹੋ ਜਾ ਤੁਸੀਂ ਆਖੋ ਅਸੀਂ ਲੈਣੀ ਨਹੀਂ ਹੈ ਸਾਡੇ ਪਸੰਦ ਨਹੀਂ ਹੈ ਇੰਜ ਨਹੀਂ ਉਹ ਗੱਲ ਗਲਤ ਹੈ ਨਾ ਗਲਤ ਗੱਲ ਹੈ ਇਹ ਤਾਂ ਗੱਲ ਫਿਰ ਦੁੱਖ ਫਿਰ ਬੰਦੇ ਨੂੰ ਆਉਂਦਾ ਜੀ ਇਹਨਾਂ ਵੈਲ ਕਰ ਕਰਾਇਆ ਭਰਦੇ ਅਗਰ ਮੇਰੀ ਝੋਟੀ ਗਈ ਹੋਈ ਕੋਈ ਬੰਦਾ ਕੇ ਮਹਿੰਗੀ ਹੈ ਹਾਂਜੀ ਕੋਈ ਆ ਕੇ ਪੈੜੀ ਹੈ ਫਿਰ ਹਾਂਜੀ। ਵਾਪਸ ਕਰਾਂ ਕੀ ਬਾਤ ਹੈ ਫਿਰ ਜੀ ਘਰ ਜਾ ਕੇ ਵਾਪਸ ਕਰੋ ਮੁੜ ਮੈਂ ਲਵਾਂਗਾ ਵਾਹ ਅੱਛਾ ਪਹਿਲੀ ਜੋਟੀ ਤੋਂ ਸ਼ੁਰੂ ਕਰੀਏ ਅਸੀਂ ਇੱਕ ਜੋਟੀ ਦੱਸਾਂਗੇ ਵਿਖਾਵਾਂਗੇ ਨਾਲ ਹੁੰਦਾ ਪੁੱਠਾ ਰੇਟ ਆ ਭਾਈਆਂ ਦਿੱਤੀਆਂ ਨੇ ਨਿਸ਼ਾਨੀਆਂ ਨੇ ਪਾਈ ਅੱਛਾ ਜਿਹੜੀਆਂ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਇਹ ਭਾਈਆਂ ਨੇ ਲੈ ਚੁੱਕੇ ਨੇ ਅਸੀਂ ਉਹ ਐਂਟਰੀ ਅਲੱਗ ਕਰਾਂਗੇ ਜਿਨ੍ਹਾਂ ਭਰਾਵਾਂ ਲਈਆਂ ਨੇ ਇਹ ਨਿਸ਼ਾਨੀਆਂ ਦੁਬਾਰਾ ਵਿਖਾਵਾਂਗੇ ਨਾਲੇ ਡਾਕਟਰ ਨੂੰ ਚੈੱਕ ਕਰਨਗੇ ਨਾ ਹਾਂਜੀ ਵਾਹ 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 ਕੀ ਬਾਤ ਹੈ ਜੀ ਡਾਕਟਰ ਵੀ ਨਾਲ ਆਇਆ ਜੀ ਅਸੀਂ ਉਹ ਵੀ ਚੈੱਕ ਕਰਾਵਾਂਗੇ ਲਓ ਜੀ ਜੋਟੀ ਨੰਬਰ 1 ਚੈੱਕ ਕਰਦੇ ਜਾਓ माशाल्लाह पुट्ठा चेक करो वेल चेक करो वदरा चेक करो थन चेक करो सब कुछ तसलियां दे नाल माशाल्लाह थन ने लाटू ने पीड़ी दे पावे ने या किल ठोके हुए ने माशाल्लाह जी आ पुट्ठा चेक करो वेल देखो ना माशाल्लाह तो मंजी डाल सकदे बंदा माशाल्लाह जी देखो प्योर नीली हां बिल्ली लुडन दी होगी बिल्ली आखो लुडन दी नहीं आंदे हां जी क्या बात है जी मुंह की है भाईजान मुंह दोंदी चौकी होवेगी गब्बन छोटी दोंदी चौकी कितने महीने दी गब्बन ए जी 3 महीने दी गब्बन तसली करो इस तरीके ना कोई तसली ना वहादा ਅਸੀਂ ਤਸਲੀਆਂ ਕਰ ਵੇਖੋ ਚੌਗੀ ਜੀ ਵੇਖ ਲਓ ਇੱਕ ਇੱਕ ਚੀਜ਼ ਵਹਾਵਾਂਗੇ ਭਰਾ ਸ਼ੌਕ ਜਿਹੜਾ ਸ਼ੌਕ ਤੁਸੀਂ ਚਾਹੋਗੇ ਰਾਏ ਸਾਹਿਬ ਹੋ ਜਾ ਪੂਰਾ ਕਰਾਵਾਂਗੇ ਜੀ ਮਾਸ਼ਾਅੱਲਾ ਜੋਟੀ ਨੰਬਰ 2 ਕਿਸ ਵਾਸਤੇ ਬੈਠੇ ਤੇ ਹਾਂਜੀ ਅਸੀਂ ਕਿਸ ਵਾਸਤੇ ਭਰਾਵਾਂ ਦੇ ਸ਼ੌਕ ਹੀ ਪੂਰੇ ਕਰਨੇ ਕੀ ਬਾਤ ਹੈ ਜੀ ਰਾਏ ਸਾਹਿਬ ਕੋਈ ਜਾਨਵਰ ਮੇਰਾ ਗਲਤ ਨਿਕਲੇ ਹਾਂ ਅਸੀਂ ਸਦਾ ਭੋਗਣ ਨੂੰ ਤਿਆਰ ਹੋਵਾਂਗੇ ਕੀ ਬਾਤ ਹੈ ਜਾਨਵਰ ਦੱਸਿਆ ਹੋਵੇ ਬਾਅਦ ਨਿਕਲੇ ਘਾਟ ਹਾਂਜੀ ਜੋ ਸਦਾ ਹੋਵੇ ਅਸੀਂ ਭੋਗਾਂਗੇ ਕੀ ਬਾਤ ਹੈ ਜੀ ਗਲਤ ਮੇਰਾ ਸਾਬਤ ਕੋਈ ਵੀ ਕਰੇ ਉਹਦੀ ਵੀ ਸਦਾ ਸਹੀ ਹੈ ਐਬ ਘਾਟ ਨਿਕਲੇ ਕੋਈ ਮਸਲਾ ਬਣਦਾ ਦੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ ਕੀ ਬਾਤ ਹੈ ਰਾਏ ਸਾਹਿਬ ਜ਼ਿੰਦਾਬਾਦ 3 ਮਹੀਨੇ ਦੀ ਗੱਭਣ ਝੋਟੀ ਹੈ ਹਾਂਜੀ ਮੂੰਹ ਵਿਖਾਓ ਮੂੰਹ ਦਾ ਫਟ ਕੇ ਵਿਖਾ ਦੇ ਲਓ ਜੀ ਵਿਖਾਉਂਦੇ ਜਾਓ ਆਏ ਚੌਗੀ ਚੌਗੀ ਜੀ ਮਾਸ਼ਾ ਚੌਗੀ ਅੱਛਾ ਮੈਂ ਇੱਕ ਹੋਰ ਗੱਲ ਕਰਨਾ ਚਾਹਨਾ ਜਿਹੜਾ ਮਾਲ ਤੁਸੀਂ ਕਹੋਗੇ ਨਾ ਬਿਲਕੁਲ ਜੀ ਮਾਲ ਮਿਲੇਗਾ ਹਾਂਜੀ ਚਾਹੇ ਨੀਲੀ ਦਾ ਕਹੋ ਚਾਹੇ ਰਾਵੀ ਦਾ ਕਹੋ ਚਾਹੇ ਲੁੱਡਣ ਦੀ ਕਵਣਗੇ ਹਾਂਜੀ ਪੰਜ ਕਲਿਆਣੀ ਕਵਣਗੇ ਜਿਵੇਂ ਦੀ ਕਣਕ ਮਿਲੇਗੀ ਹਾਂਜੀ ਅਸੀਂ ਪੂਰੀ ਪੰਜ ਕਲਿਆਣੀ ਦੇਣੀ ਹੈ ਗੱਲਾਂ ਨਹੀਂ ਕਰਨੀਆਂ ਲੇਕਿਨ ਕੀ ਬਾਤ ਹੈ ਮਾਸ਼ਾਅੱਲਾ ਚੈੱਕ ਕਰੋ ਜੀ ਪੁੱਠਾ ਨਿਸ਼ਾਨੀ ਲੱਗੀ ਵੀ ਲਿੱਸੀ ਕੱਟੀ ਹੈ ਹਾਂਜੀ ਠੀਕ ਹੋ ਗਿਆ ਚੈੱਕ ਕਰੋ ਜੀ ਮਾਸ਼ਾਅੱਲਾ ਜੀ ਮੈਂ ਵਿਖਾਣਾ ਚਾਹਣਾ ਭਰਾਵਾਂ ਨੂੰ ਸ਼ੌਕ ਦੇ ਨਜ਼ਾਰੇ ਕਰ ਲਓ ਭਾਈ ਸਾਰੇ ਮਾਸ਼ਾਅੱਲਾ ਜੋਟੀ ਨੰਬਰ 2 ਹੋ ਗਈ ਜੀ ਜੋਟੀ ਨੰਬਰ 3 ਹੱਡ ਅੜ ਕੇ ਉਹ ਜਾਨਵਰ ਨਹੀਂ ਭਾਏ ਜਾਣਗੇ ਆ ਵੇਖ ਲਓ ਜੀ ਮਾਸ਼ਾਅੱਲਾ ਆ ਫੁੱਲੀ ਤੇ ਰੰਗ ਲੱਗਿਆ ਵਾ ਵੇਖੋ ਜੀ ਮਾਸ਼ਾਅੱਲਾ ਪਸ਼ਮ ਪੁੱਠਾ ਵੇਖੋ ਮਾਸ਼ਾਅੱਲਾ ਕਿੱਡਾ ਚੌੜਾ ਪੁੱਛਲ ਥੱਲੇ ਜ਼ਮੀਨ ਲੱਗੀ ਖਾਲੀ ਖੋਜ ਵਿਖਾਣਾ ਜੀ ਮਗਰ ਤਰਕੀਵੇਗਾ ਜੀ ਮਾਸ਼ਾਅੱਲਾ ਜੀ ਆ ਵੇਖੋ ਮੋੜ ਹੱਡੀ ਛੱਡੀ ਨਹੀਂ ਹੈ ਕੀ ਬਾਤ ਹੈ ਜੀ ਰਾਏ ਸਾਹਿਬ ਕੋਦ ਨਾਲ ਚੋਖਾ ਮੈਂ ਉੱਤੇ ਕਰ ਦਿੱਤਾ ਵੇਖ ਲਓ ਹੱਡੀ ਵਿੱਚ ਆਇਆ ਤਾਂ ਨਹੀਂ ਹੈਗੀ ਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਇਹ ਜਿਹੜੀ ਪਹਿਲਾਂ ਜੋੜੀਆਂ ਨੇ ਤਕਰੀਬਨ ਕਿੰਨਾ ਸੇ ਜਿਹੜੀ ਨਸਲ ਜੋੜੀ ਤੁਸੀਂ ਲੈ ਕੇ ਆਂਦੇ ਜੇ ਆ ਵੇਖੋ ਕਿੰਨਾ ਕੁ ਦੁੱਧ ਦਿੰਦੀਆਂ ਉਮਰ ਦੀਆਂ 10 ਤੋਂ 12 ਸਿਰ ਦਾ 10 ਤੋਂ 12 ਇੱਕ ਟਾਈਮ ਦਾ ਦੋ ਟਾਈਮ ਦਾ ਨਹੀਂ 2 ਟਾਈਮ ਦਾ 2 ਟਾਈਮ ਦਾ ਆਸਾ ਸਭ ਹਾਂਜੀ ਆ ਤਾਂ ਦੂਸਰੇ ਸਵੇਜਾਵਾ ਦੇ ਦੀ ਅੱਛਾ ਅੱਛਾ ਇਹ ਕਿੰਨੇ ਮਹੀਨੇ ਗੱਭਣ ਹੈ ਜੀ ਇਹ 2.5 ਮਹੀਨੇ ਦੀ 2.5 ਮਹੀਨੇ ਦੀ ਗੱਭਣ ਹੈ ਜੀ ਮਾਸ਼ਾਅੱਲਾ ਜੀ ਆ ਚੈੱਕ ਕਰੋ ਜੀ 2.5 ਮਹੀਨੇ ਦੀ ਗੱਭਣ ਜੋਟੀ ਆ ਥੱਲੀ ਕਰੋ ਮਾਸ਼ਾਅੱਲਾ ਜੀ ਇਹ ਚੈੱਕ ਕਰੋ ਪਿਓਰ ਨੀਲੀ ਦੀ ਪਿਓਰ ਨੀਲੀ ਦੀ ਨੀਲੀ ਰਾਵੀ ਆ ਚੈੱਕ ਇੱਕ ਮਿੰਟ ਮੂੰਹ ਆ ਵੇਖੋ ਜੀ 2.5 ਫੁੱਟ ਦੀ ਬੋਥੀ ਚੈੱਕ ਕਰੋ ਜੀ ਮਾਸ਼ਾਅੱਲਾ ਸਿੰਘੀਆਂ ਨਿੱਕੀਆਂ ਛੋਟੀ ਸਿੰਘੀ ਵਿੱਚ ਵੜੀ ਹੋਈ ਹੈ ਇਹ ਵੇਖੀ ਜੋ ਮੈਂ ਵਿਖਾ ਰਿਹਾ ਜੀ ਆਹ ਕੀ ਬਾਤ ਪੁੱਠਾ ਚੈੱਕ ਕਰੋ ਜੀ ਵੇਲ ਚੈੱਕ ਕਰੋ ਮਾਸ਼ਾਅੱਲਾ ਇਹ ਆ ਚੈੱਕ ਕਰੋ ਥਣ ਜੇ ਕੋਈ ਆਂਦੇ ਨਾ ਛੋਟੀ ਕੱਟੀ ਲਾਣੀ ਹੈ ਹਾਂਜੀ ਅਸੀਂ ਉਹ ਸਾਹਿਬ ਦੀਆਂ ਵੀ ਆਂਦੀਆਂ ਨੇ ਛੋਟੀਆਂ ਕੱਟੀਆਂ ਵੀ ਆਂਦੀਆਂ ਕੀ ਬਾਤ ਹੈ ਜੀ ਕੀ ਬਾਤ ਹੈ ਅੱਗੇ ਕੋਲ ਲਿਆਓ ਜੀ ਮਾਸ਼ਾਅੱਲਾ ਜੀ ਇੱਧਰ ਰੁਕਾ ਅੱਗੇ ਲੈ ਆਓ ਨਾ ਇੱਥੇ ਹਾਂ ਅੱਗੇ ਲੈ ਇੱਥੇ ਲਿਆਓ ਇੱਥੇ ਥੋੜੇ ਨਾ ਥੋੜੇ ਜਿਕਰ ਬਚਾਓ ਮੈਨੂੰ ਵੀ ਮਾਸ਼ਾਅੱਲਾ ਜੀ ਇਹ ਛਲੀਆਂ ਕਰੋ ਗੱਬੜ ਕਿੰਨੇ ਮਹੀਨੇ ਗੱਬੜ ਜੋੜੀ ਦੱਸੀ ਸਾਜੇ ਕਿਹੜੀ ਉਹ 2.5 ਮਹੀਨੇ ਦੱਸੀ ਸੀ ਇਹ 3 ਮਹੀਨੇ ਦੀ ਇਹ 3 ਮਹੀਨੇ ਦੀ ਅੱਗੇ ਲਿਆਓ ਜੀ ਮਾਸ਼ਾਅੱਲਾ ਜੀ ਇਹ ਚੈੱਕ ਕਰੋ ਇਹਦੀ ਪਸ਼ਮ ਚੈੱਕ ਕਰੋ ਮਾਸ਼ਾਅੱਲਾ ਇੰਨਾ ਦੁੱਧ ਪੀਤੇ ਨੇ ਇਹ ਥੋੜੀ ਜਿਹੀ ਲਿੱਸੀ ਪਸ਼ਮ ਵੇਖ ਲਓ ਭਾਈਜਾਨ ਕੱਦ ਕਾੜ ਥੋੜਾ ਖੁਰਮ ਭਾਈ ਚੁੱਕਿਆ ਜੇ ਆਪੇ ਚੁੱਕੀ ਖੜੀ ਹੈ ਹਾਂ ਮਾਸ਼ਾਅੱਲਾ ਕਿੰਨੇ ਫੁੱਟ ਕੱਦ ਦੀ ਖੁਰਮ ਮੇਰਾ ਹੈ ਕੋਈ 6 ਫੁੱਟ 6 ਫੁੱਟ ਦੀ ਉੱਚੀ ਲੰਮੀ ਵੇਖ ਮੂੰਹ ਦਾ ਵੇਖ ਮੇਰਾ ਉੱਚੀ ਹੋ ਜਾਈ ਮਾਸ਼ਾਅੱਲਾ ਮਾਸ਼ਾਅੱਲਾ ਕਿੰਨੇ ਮਹੀਨੇ ਗੱਬਣ ਭਾਈਜਾਨ ਇਹ ਜੀ 3 ਮਹੀਨੇ ਦੀ ਗੱਬਣ 3 ਮਹੀਨੇ ਗੱਬਣ ਜੋਟੀ ਅੱਛਲੀ ਕਰੋ ਜੀ ਮਾਸ਼ਾਅੱਲਾ ਮਾੜੀ ਜ਼ਰੂਰ ਹੈ ਇਹਦਾ ਵਜ਼ਨ ਕਿੰਨਾ ਹੋ ਜਾਂਦਾ ਐੜੀਏ 9 ਮਣ ਹੈਗਾ 9 ਮਣ ਦੀ ਮਾਸ਼ਾਅੱਲਾ 9 ਮਣ ਦੀ ਗੱਬਣ ਜੋਟੀ ਲੈ ਬਣਾ ਦੇਵੇ ਅੱਜ ਨਹੀਂ ਕਰਿਆ ਜੀ ਕੋਰਮਾ ਆਪਦੇ ਬਣ ਇਹ ਕਿੰਨੇ ਮਹੀਨੇ ਗੱਬਣ ਹੈ ਜੀ ਆ ਚੈੱਕ ਕਰੋ
ਇਹ ਕਿੰਨੇ ਮਹੀਨੇ ਦੀ ਗੱਬਣ ਹੈ? ਇਹ ਵੀ 2.5-3 ਮਹੀਨੇ ਦੀ। ਇਹ 4 ਮਹੀਨੇ ਤੋਂ ਥੱਲੇ ਨਾ, 3 ਮਹੀਨੇ ਤੋਂ 2 ਮਹੀਨੇ ਤੋਂ ਉੱਤੇ ਨੇ। ਅੱਛਾ 4 ਮਹੀਨੇ ਤੋਂ ਥੱਲੇ, ਹਾਂਜੀ 2 ਮਹੀਨੇ ਤੋਂ ਉੱਤੇ। ਹਾਂਜੀ ਮਾਸ਼ਾਅੱਲਾ ਜੀ। ਅੱਛਾ ਕਰੋ। ਅੱਛਾ ਰਾਜ ਸਾਹਿਬ ਮੈਂ ਗੱਲ ਪੁੱਛਣਾ ਚਾਹਣਾ ਜੀ ਸਰ। ਯਾਰ ਹੈਰਾਨਗੀ ਵਾਲੀ ਗੱਲ ਹੈ, ਮਾਸ਼ਾਅੱਲਾ ਸਾਰੀਆਂ ਝੋਟੀਆਂ ਤੁਸੀਂ ਪਛਮ ਲੱਭ ਕੇ ਲੈਣੀਆਂ ਨੇ। ਹੁਕਮ ਦੇ ਨਾਲ ਸੋਹਣੀ ਜਾਨਵਰ ਲਵੋ ਨਾ, ਸੋਹਣੀ ਚੀਜ਼ ਲਵੋਗੇ ਤੇ ਸਭ ਦਸਤੀ ਵਿਕੇਗੀ। ਸਾਰੀ ਚੀਜ਼ ਲਵੋਗੇ ਕਿ ਤੋਂ ਲੱਗੀ ਵੱਤੇਗੀ। ਇਹ ਗੱਲ ਹੈ, ਮੰਡੀਆਂ ਦੇ ਵਿੱਚ ਨਹੀਂ ਪੈਣੀ। ਚਲੋ ਜੀ ਅੱਛਾ ਕਰੋ ਜੀ। ਮਾਸ਼ਾਅੱਲਾ ਜੀ। ਵੇਖੋ ਜੀ ਵੇਲਾ ਕੱਦ ਕਾਟ ਵਧਰਾ ਵੇਖੋ ਦੋਵੇਂ। ਮਾਸ਼ਾਅੱਲਾ ਜੀ। ਆ ਵੇਖੋ ਸਲੀ ਕਰੋ ਮਾਸ਼ਾਅੱਲਾ। ਅੱਲਾਹ ਦੇ ਹੁਕਮ ਦੇ ਨਾਲ ਆਈ ਕੱਲਾ। ਕਿੰਨੇ ਮਹੀਨੇ ਗੱਬਣ ਹੈ? ਇਹ ਵੀ 2.5 ਮਹੀਨੇ 3 ਮਹੀਨੇ 3 ਮਹੀਨੇ ਦੀ ਗੱਬਣ ਝੋਟੀ ਜੀ। ਆ ਸਲੀ ਕਰੋ। ਕੱਲਾ ਥਾਣ ਹੈ, ਕੱਲਾ ਥਾਣਾ ਜੀ। ਲਓ ਜੀ ਅਗਲੀ ਝੋਟੀ ਵਿਖਾਓ ਜੀ। ਆ ਝੋਟੀ ਆ ਗਈ ਜੀ ਮਾਸ਼ਾਅੱਲਾ। ਛੋਟੀ ਕੱਦ ਦੀ ਛੋਟੀ। ਇਹ ਕਿੰਨੇ ਮਹੀਨੇ ਗੱਬਣ ਹੈ ਜੀ? ਪੌਣੇ 3 ਮਹੀਨਿਆਂ ਦੀ ਮਾਸ਼ਾਅੱਲਾ। ਪਿਓਰ ਨੀਲੀ ਦੀ ਛੋਟੀ ਕੱਟੀ। ਪਿਓਰ ਨੀਲੀ ਦੀ ਛੋਟੀ ਕੱਟੀ ਜੀ ਮਾਸ਼ਾਅੱਲਾ। ਇਹ ਤੇ ਕਰਾ ਜਾਵੇ ਕੋਈ ਇੱਥੇ ਵਧਰਾ ਜੀ। ਕੋਈ ਜਿਹੜੀ ਪੈਰਾਂ ਹਟਾਇਆ ਜੀ ਥੋੜਾ ਪਰਾਂ ਮੂੰਹ ਕਰਨਾ ਹੈ, ਪਰਲੇ ਪਾਸੇ ਕਰੋ। ਇਹ ਉਰਲੇ ਪਾਸੇ ਨਾ ਸਰਕਾਰ ਅਸੀਂ ਵਿਖਾ ਲਈਏ ਸਾਰਾ ਕੁਝ। ਵੇਖੋ ਵਧਣਾ ਚੈੱਕ ਕਰੋ ਜੀ। ਕੀ ਬਾਤ ਹੈ ਜੀ। ਮਾਂ ਪਿਛਾ ਬੱਚਾ ਜੀ, ਰਾਜ ਸਾਹਿਬ ਬੱਚਾ ਜੀ ਮਾਸ਼ਾਅੱਲਾ ਜੀ। ਆ ਵੇਖੋ ਜਾਨਵਰ ਡਰਦਾ ਪਿਆ। ਵਧਣਾ ਚੈੱਕ ਕਰੋ। ਕਿੰਨੇ ਆਈਡੀਆ ਦਾ ਵਜ਼ਨ ਕਿੰਨਾ ਹੋ ਗਿਆ? 8 ਮਣ। 9 ਮਣ ਵਜ਼ਨ। ਇਹਦਾ ਵੀ 9 ਮਣ। 8-9 ਮਣ। 9 ਮਣ ਦੀ ਗੱਬਣ ਝੋਟੀ। ਔਰ 9 ਮਣ ਦੀ ਗੱਬਣ ਝੋਟੀ। 9 ਮਣ ਛੋਟੀਆਂ ਕੱਟੀਆਂ ਲਿਆਂਦੀਆਂ ਨਾ ਭਾਈ ਹਰੀ ਜਾਂਦਾ ਕੋਈ ਛੋਟੀ ਕੱਟੀ ਹੋਵੇ। ਅੱਛਾ ਠੀਕ ਹੈ। ਤੇ ਮੋੜੋ ਨਾ ਭਾਈਆਂ ਨੂੰ ਇਹ ਨਹੀਂ ਪਤਾ ਕਿ ਛੋਟੀ ਕੱਟੀ ਨੇ ਕੱਲ ਤਿਆਰ ਹੋਈ ਵੀ ਛੋਟੇ ਪੈਸੇ ਬਟਾਉਣਾ ਨੇ। ਹਾਂ ਇਹ ਗੱਲ ਹੈ ਬੇਸ਼ੱਕ ਜੀ। ਲਓ ਜੀ 9 ਮਣ ਦੀਆਂ ਗੱਬਣਾਂ ਝੋਟੀਆਂ। ਅੱਜ ਦੀ ਬਾਈ ਗੱਲ ਲੱਤ ਵੇਖ ਮਾਸ਼ਾਅੱਲਾ ਮਾਸ਼ਾਅੱਲਾ। ਕੱਦ ਕਾਟ ਦੇ ਮਾਸ਼ਾਅੱਲਾ। ਆ ਵੇਖੇ ਬਖਾਰਾ ਨਾ ਟੈਨਸ਼ਨ ਲੈ। ਓਏ ਆਪਣੇ ਕੋਲ ਕੈਮਰਾ ਜੈਸਾ ਹੈ, ਖੁਫੀਆ ਕੈਮਰਾ ਹੈ ਮਾਸ਼ਾਅੱਲਾ। क्या बात है माशाल्लाह। वाह जी वाह क्या बात माशाल्लाह। कद काट वाली माशाल्लाह। लंबाई तकरीबन 7 फुट हो जानी है माशाल्लाह जी। छली किन्ने महीने गब्बन? जी 3 महीने दी। चेक करो जी। लो जी ए किन्ने महीने दी? ये भी इन्ने टाइम दी जी माशाल्लाह। निशानी लग चुकी जी 2.5 महीने दी। लो थल्ला चेक करा। आप भाई जान इधर देखो था बह जो। ओए आपा वहाई दा सलियां ना थान ने लाटू ने पीड़ी दे पावे ने या के ठोके में। चलो जी बन्नो माशाल्लाह माशाल्लाह जी। प्योर नीली दी। हां देखो जी अख शाह काली से। क्या बात है जी माशाल्लाह। सारियां पछम वाली लबियां जे राय साहब। ये कितनी टोटल गब्बां ने जोड़ियां ने? आज तक 15-16 लगियां वालियां ने माशाल्लाह जी। अगे चेक करो जी माशाल्लाह जी। आ चेक करो माशाल्लाह। ए कितने महीने गब्बन है जी? ए जी कितना दी? 3 महीने। 3 महीने की गब्बन है माशाल्लाह। देखो देखो बदराओं जी नजर आ रही है जी माशाल्लाह। देखो बदराओं जी नजर आ रही है। क्या बात है। पुट्ठा नजर आंदा पे। अब कितने वजन वाली? अभी दसण दी लोड़ ही कोनी पुट्ठे दी तो जी चेक करो। हां जी कितने महीने दी? 3 महीने। 3 महीने दी वजन तकरीबन 11-12 मन हो जाएगा। 11 मन जी माशाल्लाह जी। अगे चलो जी अगले महल्ले चलिए माशाल्लाह जी। अगे आ जाओ इथे थलियां रहने भावे। मिनी लिया मिनी माशाल्लाह जी। आ वेखो पुट्ठा चेक करो पहले। मिनी जोटी प्योर नीली दी माशाल्लाह जी। आ चेक करो। दोनों सिंग हिलदे ने। आ वेखो खोजो राय साहब इनू लैन खलोवो ना प्यार नाल। फड़ो ना इनू इधर मेरे तक्को नाले। खलो जा इधर वेखो राय साहब। क्या बात है जी माशाल्लाह। तसलियां टोरो जी। किन्ने महीने गब्बन जोड़ी में? 4 महीने। पुट्ठा चेक करो जी माशाल्लाह। तसली करो देखो जी। क्या बात है जी माशाल्लाह। सनप चेक करो माशाल्लाह। क्या बात है जी। देखो ना जे माल कहोगे ओ जाएगा। अगला डिमांड करेगा उवें दा माल आवेगा। ये बयाने हुंदे ने जेड़े आपां वीडियो बनाने जी। ये सर साडे कोल बयाना आया ए भाई हरी आ गए ना 6 पसंद कीतियां ने। अच्छा बकाया भी भाई हरी यार ने उन्होंने पसंद कीते उन्होंने ले के जाना। अच्छा देख वेल वेखो माशाल्लाह जी। अच्छा लिया करो माशाल्लाह। शौक पूरे करो गली नाल। लो जी एक और जोटी आ गई बल्ली जोटी। ये किन्ने महीने का बने? ये भी इन्ने दी 3 महीने दी। 3 महीने की गब्बन जोटी माशाल्लाह। बिल्ली आखे जी। देखो माशाल्लाह। जिन्ना गुड़ पाओ उना मिठा हुंदा जे भाईजान। कालू इना वजन तकरीबन 8-9 मन हो जाएगा। ये तो 10-9 को मन वजन है। 9 मन दी आज तक जोटियां आ रही हैं। आज तक रेट लगे ही लगे। छोटी वाले आज तक चले ही चले काम। 2 छोटी कटियां ने माशाल्लाह। जे इधर साडे भरा बड़े बड़े दूरों आए ने माशाल्लाह। बकाया दोनों चिकड़ वाला माल विखाउने जेड़ा चिकड़ चिकड़ मैनू भी जावे लो जी। लो जी भाईजान आ देखो माशाल्लाह। छोटा वाह जी वाह माशाल्लाह। प्योर नीली जी देखो जी माशाल्लाह। कट्टी चेक करो
ਇਹ ਕਿੰਨੇ ਵਜ਼ਨ ਵਾਲੀ ਹੋਵੇਗੀ? 160 ਕਿਲੋ 170 ਕਿਲੋ 160 ਤੋਂ 70 ਕਿਲੋ। ਹਾਂਜੀ 160 70 ਕੀ ਰੇਟ ਦਿੱਤੀ ਜੇ? ਸਹੀ ਦੱਸਿਆ ਜੇ 310 ਰੁਪਏ ਭਾਈ ਜੀ 310 ਹੀ ਦਿੱਤੀ ਨੇ। ਜਿਸ ਤਰ੍ਹਾਂ ਮਰਜ਼ੀ ਲਾ ਲਓ। ਅੱਛਾ 320 ਲਾ ਸਕਦੇ ਨੇ। ਨਹੀਂ 310 ਲਓ ਜੀ। ਬਾਰਿਸ਼ ਹੋਈ ਹੈ ਜੋ ਮਰਜ਼ੀ ਲਾ ਮੌਸਮ ਦੇ ਹਿਸਾਬ ਨਾਲ ਬਹੁਤ ਮਾਸ਼ਾਅੱਲਾ ਜੀ ਕੱਟੀ ਵਾਹ ਮਾਸ਼ਾਅੱਲਾ ਸੋਹਣੀ ਮਾਰੀ ਜੇ। ਜਿਹੜੀ ਹੈ ਨਾ ਇੱਕ ਅੱਧੀ ਕੱਟੀ ਦਾ ਅਸੀਂ ਨਾ 320 ਰੁਪਏ ਦਿੰਨੇ ਆ। ਅੱਛਾ ਅੱਛਾ ਅਸੀਂ ਮਾਸ਼ਾਅੱਲਾ ਵੀਡੀਓ ਦੇ ਵਿੱਚ ਕਹਿੰਦੇ ਆ। ਅੱਛਾ ਲਓ ਜੀ ਅੱਗੇ ਆ ਵੇਖੋ ਇਹ ਕੱਟੀ ਚੈੱਕ ਕਰੋ ਮਾਸ਼ਾਅੱਲਾ। ਇਹ ਵੇਖੋ ਆ ਵੇਖੋ ਜੀ ਮਾਸ਼ਾਅੱਲਾ ਸੋਹਣੀ ਕੱਟੀ ਉਹ ਹੈ ਕੱਪੜਾ ਤੁਸੀਂ 6 ਆਪਣੀ ਜਗ੍ਹਾ ਤੇ ਲਈਆਂ ਨੇ ਕੱਟੀ ਸਾਡੇ ਕੋ ਸਮਝੋ ਤੇ ਇੱਕ ਹੀ ਵਿਕੀ ਜਾਂਦੀ ਮਾਸ਼ਾਅੱਲਾ ਜੀ। ਆ ਚੈੱਕ ਕਰੋ ਜੀ ਇਹਦਾ ਵਜ਼ਨ ਤਕਰੀਬਨ ਕਿੰਨਾ ਜੀ? ਇਹਨਾਂ ਵੀ 160 70 ਕਿਲੋ ਮਾਸ਼ਾਅੱਲਾ ਜੀ। ਰੋਸੀਆਂ ਨਹੀਂ ਕੱਟੀਆਂ ਆ ਵੇਖੋ ਜੀ ਮਾਸ਼ਾਅੱਲਾ ਸੋਹਣੀਆਂ ਕੱਟੀਆਂ ਨੇ। ਅੱਲਾ ਦੇ ਹੁਕਮ ਦੇ ਆ ਵੇਖੋ ਤੋਹਫੇ ਨੇ ਤੋਹਫੇ ਭਾਈ ਨਾ ਰੇਟ ਦੱਸੋ ਨਾ ਨਮੋਲ ਹੀਰਿਆਂ ਦੇ। ਦੱਸਣਾ ਰੇਟ ਵੀ ਦੱਸਣਾ ਕੋਈ ਵਿਖਾ ਇੰਜ ਨੂੰ ਹੋਇਆ ਕਰਾ ਇੰਜ ਨੂੰ ਛੱਡ ਸ਼ਾਦ ਗਾਲ ਵਾਲ ਦੇ ਆਏ ਹਾਏ ਹਾਏ ਕੀ ਬਾਤ ਹੈ ਜੀ ਮਾਸ਼ਾਅੱਲਾ। ਜਾਨਵਰ ਚੈੱਕ ਕਰੋ ਮਾਸ਼ਾਅੱਲਾ ਟੌਪ ਕੁਆਲਿਟੀ ਦੇ ਇਹ ਵੇਖੋ ਕੱਟੀ ਕਟੀਆਂ ਕੱਟੇ ਮਾਸ਼ਾਅੱਲਾ। ਆ ਚੈੱਕ ਕਰੋ ਨਿੱਕੀ ਨਿੱਕੀ ਸਿੰਘੀਆਂ ਵਾਲੇ ਸਿੰਘੀਆਂ ਵੇਖੋ ਮਾਸ਼ਾਅੱਲਾ। ਇੱਧਰ ਵੇਖ ਇਹਦੀ ਪਸ਼ਮ ਵੇਖ ਕੱਟੀ ਦੀ ਵਾਹ ਜੀ ਵਾਹ ਕੀ ਬਾਤ ਇਹਦੀ ਹੈ। ਪਸ਼ਮ ਚੈੱਕ ਕਰਾ ਵਾਹ ਜੀ ਵਾਹ ਵਾਹ ਜੀ ਵਾਹ ਵਾਹ ਪਸ਼ਮ ਚੈੱਕ ਕਰਾਉਣੀ ਅੱਜ ਵਾਹ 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 ਅੱਜ ਤਾਂ ਬਈ ਮਜ਼ਰ ਤੇਰਾ ਆ ਵੇਖ ਮਾਸ਼ਾਅੱਲਾ। ਵੇਖੋ ਤਾਰੀਫ ਹੋ ਉਹਦੀ ਜਿਹੜੀ ਉਤਲਾ ਬੰਦਾ ਤਾਰੀਫ ਕਰੇ ਸਵਾਦ ਫਿਰ ਆਉਂਦਾ ਜਿਵੇਂ ਮਾਸ਼ਾਅੱਲਾ ਮੇਰੇ ਭਰਾ ਤਾਰੀਫ ਬਾਵਲਪੁਰੀਏ ਕਰ ਰਹੇ ਨੇ। ਇਹ ਨਹੀਂ ਗੱਲ ਹੈ ਜੀ ਮਾਲ। ਅੱਛਾ ਇੱਕ ਹੋਰ ਤੁਹਾਡੇ ਕੋਲ ਮੈਂ ਪੁੱਛਣਾ ਚਾਹੁੰਦਾ ਪੇਟਲ ਜਾਨਵਰ ਤਾਂ ਨਹੀਂ ਹੈਗੇ ਕਿਉਂਕਿ ਅਕਸਰ ਬੰਦੇ ਪੇਟਲ ਦੇ ਡੱਡ ਵਧੇ ਹੁੰਦੇ ਨੇ। ਪੇਟਲ ਦਾ ਮਹਾਰਾਜ ਜਿਹੜੇ ਡੱਡ ਵਧੇ ਹੋਣ ਥੱਲੇ ਹਾਂਜੀ ਇਹ ਪਸ਼ਮ ਵੇਖੋ ਵੇਖੋ ਮਾਸ਼ਾਅੱਲਾ ਜੀ ਸਾਰੇ ਜਾਨਵਰ ਰਾਜ ਸਾਹਿਬ ਨਹੀਂ ਰਿਸਾ ਤੁਹਾਡੀਆਂ। ਇਹ ਛੋਟੇ ਜਾਨਵਰ ਡਿਲੀਵਰੀ ਕਿੰਨੀ ਹੈ? 12 ਦੀ 12 ਜਾਨਵਰ ਲਓ ਤੇ 12 ਹੈ ਇਹਨੂੰ ਕਰਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਜੀ। ਸਲੀਆਂ ਕਰੋ ਜੀ 1 ਮਿੰਟ ਸਿਰਫ ਨਾ ਮਾਸ਼ਾਅੱਲਾ ਜੀ ਸਲੀ ਕਰੋ ਮਾਲ ਟੌਪ ਕੁਆਲਿਟੀ ਦਾ ਵੇਖੋ ਮਾਸ਼ਾਅੱਲਾ ਮਾਸ਼ਾਅੱਲਾ। ਇਹਨਾਂ ਰੇਟ ਦੱਸ ਕਿਹੜੇ ਛੋਟੀ ਕੱਟੀ ਦਾ ਹਾਂਜੀ ਛੋਟੀ ਕੱਟੀ ਜਿਹੜੀ ਹੈ 300 ਰੁਪਏ ਕਿਲੋ 300 10 12 ਲਵੇਗਾ ਕੋਈ ਲਵੇਗਾ ਇੰਜ ਦੀਆਂ ਹੀਰੇ ਹਾਂਜੀ ਤੇ ਇੱਕ ਦੋ ਲਵੇਗਾ ਤਾਂ 300 ਤੇ 10 ਰੁਪਏ ਰੇਟ ਲੱਗੇਗਾ 310 ਹਾਂਜੀ ਵੱਡੀ ਛੋਟੀ ਫੰਡਰ ਕੋਈ ਲਵੇਗਾ ਤਾਂ ਉਹ ਵੀ 300 ਤੇ 10 ਰੁਪਏ ਮਿਲੇਗਾ। ਅੱਛਾ ਅੱਛਾ ਮਾਸ਼ਾਅੱਲਾ। ਜਿਵੇਂ ਲੋਕੀ ਦਿੰਦੇ ਨੇ ਉਵੇਂ ਲੈਣ ਤਾਂ ਫਿਰ ਅਸੀਂ 300 ਨਾਲ ਦੇ ਦੇਾਂਗੇ 95 ਨਾਲ ਵੀ ਦੇ ਦੇਾਂਗੇ। ਵਾਹ ਆਹ ਉਹ ਬੋਲਣ ਜੀ ਜਿਵੇਂ ਦੀ ਗੁੜ ਪਾਉ ਉਨਾ ਹੀ ਮਿੱਠਾ ਹੋਣਾ ਫਿਰ 95 ਨਾਲ ਪੱਕੀ ਗੱਲ ਹੈ। ਹਾਂ 95 ਨਾਲ ਦਿਆਂਗੇ ਲੇਕਿਨ ਹੋਵੇਗੀ ਸਾਡੀ ਮਰਜ਼ੀ ਦੀ। ਅੱਛਾ ਪੱਕੀ ਗੱਲ ਹੈ ਕੱਚੇ ਵੀ ਆਵੇ ਠੀਕ ਹੈ ਜੀ। ਕੱਟੇ ਵੇਖੋ ਜਾਨਵਰ ਉਹ ਤੁਹਾਡੀ ਮਰਜ਼ੀ ਦਾ ਹੋਵੇਗਾ ਭਾਈ ਯਾਰ ਯਾਰ ਨੇ ਕੋਈ ਬੰਦਾ ਮੇਰੇ ਕੋਲ 10 ਜਾਨਵਰ ਖਲੋਤੇ ਨੇ 10 ਤੋਂ 12 ਹਾਂਜੀ ਛੋਟੇ ਕੋਈ ਬੰਦਾ ਆਖੇ ਜਾਂ ਜਾਨਵਰ ਪੇਟ ਵਾਲੇ ਪੈੜਾ ਜਾਨਵਰ ਤੇ ਮੁੜ ਕੱਟਾ ਜੀ ਮਾਸ਼ਾਅੱਲਾ ਕੱਟਾ ਚੈੱਕ ਕਰੋ ਜੀ ਆ ਚੀਜ਼ਾਂ ਜੀ ਕੈਸਾ ਮਾਲ ਹੈ ਪੈਸਾ ਜਿਵੇਂ ਭਾਈ ਪੈਸਾ ਭਰਨਾ ਤੇ ਬੜੀ ਚੀਜ਼ ਵੀ ਚੰਗੀ ਦੇਣੀ ਹੈ। ਅੱਛਾ ਜੇ ਪੈਸਿਆਂ ਨੂੰ ਸੁਗਣਾ ਨਾ ਕਿ ਯਾਰ 10 ਵੱਧ ਪੇ ਲੱਗਦੇ ਨੇ ਤੇ ਮੁੜ ਇੰਜ ਦੀ ਚੀਜ਼ ਵੀ ਤਾਂ ਨਹੀਂ ਨਾ ਲੱਭਣੀ ਇਹ ਤਾਂ ਗੱਲ ਰਹਿ ਔਰ ਸਕਦੀ ਚੀਜ਼ ਵੀ ਉਂਝ ਦੀ ਲੱਭਣੀ ਹੈ। ਅੱਛਾ ਅੱਛਾ ਮਾਸ਼ਾਅੱਲਾ ਜੀ ਰਾਏ ਸਾਹਿਬ ਦੀਆਂ ਗੱਲਾਂ ਸੱਚੀਆਂ। ਅੱਲਾ ਦੇ ਹੁਕਮ ਦੇ ਨਾਲ ਜਾ ਕੇ ਤੁਸੀਂ ਘਰ ਬਣੋਗੇ ਨਾ ਤੇ ਕੋਈ ਬੰਦਾ ਤੁਹਾਨੂੰ ਇਹ ਨਹੀਂ ਆਖੇਗਾ ਕਿ ਭੈੜੀ ਚੀਜ਼ ਯਾਰ ਤੇਰੇ ਬੂਹੇ ਤੇ ਬੱਜੀ ਹੋਈ ਹੈ ਭਾਵੇਂ ਇੱਕ ਹੀ ਬੱਜੀ ਹੋਈ ਹੈ ਬਿਲਕੁਲ ਲੇਕਿਨ ਚੀਜ਼ ਹੈਗੀਆਂ ਚੀਜ਼ਾਂ ਹਨ ਚੀਜ਼ਾਂ ਨੇ ਮਾਸ਼ਾਅੱਲਾ ਜੀ। ਐਂ ਦੀਆਂ ਪਸ਼ਮ ਵਾਲੀਆਂ ਕੱਟੀਆਂ ਕੁੜੀਆਂ ਵੀ ਮੰਡੀ ਤੇ 5-5000 ਬਾਅਦ ਵਿਕ ਜਾਂਦੇ ਨੇ ਬੰਦੇ ਐਂ ਦੀਆਂ ਲਿਆੜ ਕੇ ਕੋਈ ਬੰਦਾ ਜਿਹੜਾ ਦਿੰਦਾ ਮੇਰੇ ਸਾਹਮਣੇ ਆਵੇ ਐਂ ਦੀਆਂ ਚੀਜ਼ਾਂ ਲਿਆੜ ਕੇ ਸਾਨੂੰ ਦਿੱਤੀਆਂ ਨੇ ਨਹੀਂ ਦਿੱਤੀ ਇੰਨੀਆਂ ਵੀਡੀਓ ਬਣਦੀਆਂ ਨੇ ਕੋਈ ਬੰਦਾ ਆਵੇ ਇਹਨਾਂ ਨੂੰ ਮਾਰੋ ਕੈਮਰਾ ਕੱਲੇ ਕੱਲੇ ਜਾਨਵਰ ਇਹਨੂੰ ਮਾਰੋ ਇਹਨੂੰ ਮਾਰੋ ਨਹੀਂ ਮੈਂ ਕੱਟੀ ਨੂੰ ਮਾਰੋ ਇਹ ਵੇਖੋ ਇੱਕ ਐਂ ਦੀਆਂ ਬਹਾਨਾ- ਕੋਈ ਬੰਦਾ ਦਿੰਦਾ ਚੀਜ਼ਾਂ ਨਹੀਂ ਦਿੰਦਾ। YouTube ਤੇ ਨਹੀਂ ਦਿੰਦਾ ਇਹ YouTube ਤੋਂ ਵਜ਼ਨ ਵਾਲਾ ਅਗਰ ਭੈਣ ਨੂੰ ਜਾਂ ਵਜ਼ਨ ਨਾ ਪੈਸੇ ਨਹੀਂ ਪੂਰੇ ਹੁੰਦੇ ਅਗਲਾ ਅਸੀਂ ਆਂਦੇ ਨਾ ਜੀ ਮੰਡੀ ਤੇ ਵੇਚ ਦੇਵੋ ਇਹ ਵੇਖੋ ਚੀਜ਼ਾਂ ਮਾਸ਼ਾਅੱਲਾ ਜੀ ਅੱਛਾ ਕਰੋ ਇਹ ਜੀ ਵੇਖੋ ਪਿਓਰ ਨੀਲੀ ਦੀ ਪਿਓ ਨੀਲੀ ਦੀ ਕੱਟੀ ਆ ਵੇਖੋ ਨਿੱਕੀ ਨਿੱਕੀ ਸਿੰਘੀਆਂ ਸਾਰੀਆਂ ਕੱਟੀਆਂ ਦੇ ਵੇਖ ਪਸ਼ਮ ਕਿਵੇਂ ਮਾਸ਼ਾਅੱਲਾ ਜੀ ਸੋਹਣਾ ਮਾਲ ਹੈ ਜੀ ਸੋਹਣਾ ਜਿਹਨੂੰ ਕਹਿੰਦੇ ਨੇ ਸੋਹਣਾ ਮਾਸ਼ਾਅੱਲਾ। ਬਕਾਇਆ ਦੋ ਕੱਟੇ ਉਹ ਵੱਡੇ ਖਲੋਤੇ ਨੇ ਉਹ ਕੀ ਖਲੋਤੇ ਨੇ ਕੋਈ ਖਲੋਤੇ ਰਾਂ ਦੇ ਨਾਲ ਲੇਕਿਨ ਗੱਲ ਕਰਨ ਦਾ ਮਕਸਦ ਹੈ ਕਿ ਜਿਵੇਂ ਦੀ ਅਗਲਾ ਡਿਮਾਂਡ ਕਰੇਗਾ ਹਾਂਜੀ ਅਸੀਂ ਉਵੇਂ ਦਾ ਹੀ ਮਾਲ ਦੇਣਾ ਹੈ। ਜਿਵੇਂ ਦੀ ਅਗਲਾ ਮੰਗੇਗਾ ਜਿਵੇਂ ਦੀ ਆਖੇਗਾ ਮੈਨੂੰ ਚੀਜ਼ ਇੰਜ ਦੀ ਚਾਹੀਦੀ ਹੈ ਉਹ ਜਿਹਦੀ ਚੀਜ਼ ਹੋਵੇ ਤਾਂ ਲੈ ਜਾਵੇ ਨਾ ਛੱਡ ਜਾਵੇ। क्या बात है राय साहब आज तक माशाल्लाह अनमोल हीरे अनमोल मोती आज तक तोहफे लेके आए ਅੱਲਾਹ ਦੇ ਹੁਕਮ ਦੇ ਨਾਲ ਤੋਹਫੇ ਨੇ ਜਿਵੇਂ ਦੀ ਅਗਲਾ ਡਿਮਾਂਡ ਕਰੇਗਾ ਉਵੇਂ ਦਾ ਹੀ ਮਾਲ ਮਿਲੇਗਾ। क्या ਉਹ बात ਆਪਣੇ है ਨੂੰ ਚੰਗੇ ਤੋਂ ਚੰਗਾ ਜਾਨਵਰ ਮੰਗ ਕੇ ਦੇ ਕੋਈ ਵੇਖੇ हाँ ਚੰਗੇ ਤੋਂ ਚੰਗਾ ਜਾਨਵਰ ਜਿਹੜਾ ਨਾ ਜਿਹੜਾ ਨੂੰ ਮੰਡੀ ਤੋਂ ਨਹੀਂ ਲੱਭਦਾ ਉਹ ਇੱਕ ਵਾਰੀ ਮੰਗੇ ਸਾਡੇ ਕੋਲ ਮੰਗੇ ਫੋਨ ਕਰੇ ਮੈਨੇ ਇੰਨੇ ਜਾਨਵਰ ਚਾਹੀਦੇ ਨੇ ਅਸੀਂ ਦੇਵਾਂਗੇ माशाल्लाह जी। ਅਗਰ ਜਿਵੇਂ ਦਾ ਮੰਗੇਗਾ ਉਵੇਂ ਦਾ ਹੋਵੇਗਾ ਤਾਂ ਫਿਰ ਲੈ ਜਾਵੇ ਜੇ ਉਵੇਂ ਦਾ ਨਾ ਹੋਵੇ ਛੱਡ ਜਾਵੇ। बाज का बंदे आंदे ने कि बयाना देता जाना पसंद नहीं आया एडवांस ਨਹੀਂ ਬਿਆਨਾ ਦਿੱਤਾ ਨਾ ਜਾਨਵਰ ਨਹੀਂ ਨਾ ਪਸੰਦ ਆਇਆ ਆਪਣਾ ਬਿਆਨਾ ਆਣ ਕੇ ਵਾਪਸ ਲੈ ਜਾਵੇ। क्या बात है राय साहब नहीं रिसा तोड़ियां जी ਉਹਦੇ ਕਟੌਤੀ ਤਾਂ ਨਹੀਂ ਹੋਏਗੀ? ਨਹੀਂ ਕਟੌਤੀ ਕੋਈ 15 ਦਿਨਾਂ ਦੀ ਗਾਰੰਟੀ ਹੈ ਜਾਨਵਰ ਗਰੋਥ ਨਾ ਕਰੇ ਤੇ ਹਾਂਜੀ 8 ਦਿਨ ਵਜ਼ਨ ਦੀ ਗਾਰੰਟੀ ਹੈ ਹਾਂਜੀ ਗੱਬਣ ਛੋਟੀ ਦੀ 3 ਮਹੀਨੇ ਦੀ ਗਾਰੰਟੀ ਹੈ। ਵਾਹ
ਗੱਪਣ ਝੋਟੀ ਦੀ 3 ਮਹੀਨੇ ਦੀ ਗਾਰੰਟੀ। ਮੈਂ ਉਹਨਾਂ ਜਿਹੜੇ 6 ਭਾਈਆਂ ਨੇ ਦਿੱਤੇ ਉਹਨਾਂ ਡਾਕਟਰ ਨਾਲ ਲੈ ਗਏ ਨੇ ਹਾਂਜੀ। ਉਹ ਚੈੱਕ ਕਰਾਉਣ ਲੱਗਣ ਉਹਦੀ ਵੀਡੀਓ दोनों भी वीडियो बनाने हैं जी ठीक हो सर, बहुत मेहरबानी, तुझे कीमती टाइम दिता। अगर आपको हमारी वीडियो अच्छी लगे तो लाइक करें, कमेंट्स करें, शेयर करें, दुआ में याद रखें। नेक्स्ट वीडियो तक इंतजार करें। तो इजाजत दीजिए अपने भाई को। अस्सलाम वालेकुम व रहमतुल्लाहि व बरकातहू।